हैप्पी बर्थडे टू यू, हैप्पी बर्थडे टू यू। फिर हाँ जी, की हाल चाल है प्रधान सारे का? गुड मॉर्निंग सारे, थैंक यू सो मच। तुम कल रील आप रात अपलोड करती थी, पिछला ब्लॉग भी शायद तुम देख लिया ब्लॉग तो बाद। सारे विशेस आई हैं, हैप्पी बर्थडे दी, थैंक यू सो मच। तो अज है किरण का बर्थडे, तो सब तो पहला आप चले गए शहर में, अज है गुरपुरब। तो गुरपुरब दिया भी सारे लख लख बधाइया, तो वाहेगुरु सारे मेहर भरिया हाथ रख। ठीक है, तो जो बर्थडे कि आप सैलीब्रेट करना है, की करना है, कुछ नहीं पता, क्योंकि अभी कल दे फोन करते हैं जिसे आप करना है, तो उन्हें अभी दसिया ही नहीं कुछ भी। हम पहला कल फोन नहीं पिक किया है, सवेरे मैं किया तो चक्या, फिर दसिया नहीं कुछ। तो हूँ जाने जाते पहले पता करके चलते हैं, तो फिर देखने अच्छा की माहौल आ। ठीक है, चल आ जा फिर, तो बाकी जो जिदा होया सारा कुछ कैरी ऑन करते हैं। तो इधर अजय गिफ्ट भी लेना है, दीदी कहती मैं ही बच्चे हिस्सा पाने, तो मैं चलो कोई तो आया मेरा हिस्सा पाने वाला, अगे मैं कल लाद लाने पैने होंगे। चलो सही आ, चलिए फिर। पर पवने इनिया कोलियां तू की कर, असि एक एक फड़े हो, कभी रुक जो एक च दो दो बार मैं ना फड़ाई हो। हां ओके, ये देखिए लड्डू चकन भेज दे, चले बुटीक तो भी यार कपड़े लेन गए, तै लेने कपड़े कितना सर गया, देखने आना चाहिए करन दे कपड़े कितने मिल गए। तो वैसे ही फोन किया जी अजी कड़ी छतो, जो कहते वो चीज है नहीं जी कैमरा मांगती है, बाकी देख लेने और हैगी शॉप तुम्हें पता इतने कोई गल, फिर तू पहला गल नहीं याद रखी है कदा ले दस अगे कहते तेरा मनाया, मैंने लगता वो एक साल भी लगा तेरा नहीं मनाया जो ओखा। चलो देख टाइम डेढ़ बज गया हूँ, कॉन्टीनेंटल आए थी पूछने, क्योंकि पिछली बार भी कहने की बर्थडे पार्टी इतने की थी पापा बिस्की, पर वो तो इस टाइम बुक आ कहें अज लई, तो बार हैगी बार च देखा हम सू टेंशन है भी अजय जी गैसट भेजना है भी बार से आ जाए शाम, मतलब इस टाइम तो दसना भी तैयार हो गया तुरने वाला काम करो इदा ही। चलो बाकी देखने की बनता, आ गए ग्रैंड होटल, तो इतने ही माड़ा जहा पुछ जीए जे गल बन गई, तो जिहड़ा आपां नूं मतलब बेस्ट लगा उत्थे बार तो हैगी, पर लाइटिंग सिस्टम थोड़ा घट लगा सानूं, जिहदा डन तो उत्थे भी सीगा, तो इन्हां दे शायद लग भी। ये ग्रैंड होटल अपना डन हो गया, हुण इधर वेन्यू बनता पिया, सारिआं नूं लगी करन भेजण बना के। ठीक है, तो हुण आपां चलीए, क्योंकि वेन्यू तां इनविटेशन लैटर बनाउण लई कॉन्टैक्ट करो, तो चक्कर हुण की आ हुण करन माड़ा गड्डी च बिठा के जाणा मैं, दीदी नूं मैनूं इक काम है इक, तो फिर मिलदे आ दुबारा। टन टन आ देखो एक केक इतने भी पिया, केक केक हुए पे कल दे कहने साढ़े घर,
ਕੈਨੇਡਾ ਦੀ ਗਿਫਟ ਸੈਂਟਰ ਆ ਗਏ ਜਵੈਲਰਸ ਘੱਟ ਗਿਫਟ ਸੈਂਟਰ ਜ਼ਿਆਦਾ ਲੱਗਦਾ ਤੁਹਾਨੂੰ ਵੀ ਭਾਜੀ ਆ ਜਾਓ ਹੋਰ ਠੀਕ ਠਾਕ ਮੈਨੂੰ ਦਿੱਤੀ ਆਪਸ਼ਨ ਪੇ ਇੱਦਾਂ ਦਾ ਕੋਈ ਲੈਣਾ ਆਪਾਂ ਕੰਗਣ ਟੈਪ ਜਿੱਦਾਂ ਬੰਗ ਨਹੀਂ ਹੁੰਦੀ ਸਾ ਸੋਨੇ ਦੀ ਵਾਹ ਕਿਹਨੇ ਪਾਰਟੀਸਪੇਟ ਕਰਨਾ ਮੇਰੇ ਨਾਲ ਥੈਂਕ ਯੂ ਸੋ ਮੱਚ ਇੱਕ ਬੰਦਾ ਤਾਂ ਆਇਆ ਵੀ ਨਾ ਪਾਰਟੀਸਪੇਟ ਵਾਲਾ ਅੱਗੇ ਮੰਮੀ ਹੁਣੀ ਕਰਦੇ ਭਾਈ ਅੱਗੇ ਕਰਦੇ ਮੰਮੀ ਹੁਣੀ ਆ ਉੱਦਾਂ ਮੈਂ ਤਾਂ ਪਾਰਟੀਸਪੇਟ ਵੀ ਨਹੀਂ ਕਰਦਾ ਪਹਿਲੀ ਵਾਰੀ ਇੱਦਾਂ ਆਇਆ ਵੀ ਚਲੋ ਮੰਮੀ ਡੈਡੀ ਵਾਲਾ ਆਪਣੇ ਨਾਲ ਤਿੰਨਾਂ ਦਾ ਅਤੇ ਚੌਥਾ ਬੰਦਾ ਆਪਣੇ ਰਲ ਗਿਆ ਅੜਕੇ ਦੇਖਦੇ ਕੀ ਬਣਦਾ ਹੁਣ ਦੇਖ ਲਈਏ ਭਾਈ ਦਿਖਾਉਣ ਲੱਗੇ ਕੁਛ ਲੇਡੀਜ਼ ਹੋਰ ਭਾਅ ਜੀ ਠੀਕ ਠਾਕ ਹਾਂ ਦੇਖੋ ਹਾਂ ਯੂਨੀਕ ਹੀ ਆਇਆ ਰੋਜ਼ ਗੋਲਡ ਕਲਰ ਹਾਂ ਸੋਹਣਾ ਆ ਵੀ ਬੜਾ ਡਿਜ਼ਾਈਨ ਭਾਜੀ ਹੁਣੀ ਕੱਢਿਆ ਆ ਬਈ ਆ ਜਾਓ ਭੱਜ ਕੇ ਨਾਰੰਗ ਜਵੈਲਰ ਦੇਖੋ ਆ ਕੇ ਕਿੱਦਾਂ ਲੱਤ ਪੱਤ ਸੋਨਾ ਪਿਆ ਆ ਲੈ ਕੇ ਜਾਓ ਚੱਕ ਕੇ ਸਹੀ ਗੱਲ ਆ ਨਹੀਂ ਨਹੀਂ ਓਕੇ ਰਿਪੋਰਟ ਆ ਬਹੁਤ ਸੋਹਣਾ ਸਮਾਨ ਆ ਚਲੋ ਦੇਖ ਲਈਏ ਪਹਿਲਾਂ ਇੱਕ ਨਹੀਂ ਸਾਡੇ ਦੋਨਾਂ ਵੱਲੋਂ ਆਹ ਚੀਜ਼ ਸਿਲੈਕਟ ਹੋਈ ਆ ਮੈਨੂੰ ਵੀ ਵਧੀਆ ਲੱਗੀ ਕਿ ਕਾਰਟੀਅਰ ਆ ਬਈ ਸਾਨੂੰ ਮੈਨੂੰ ਤਾਂ ਆਪ ਇੱਥੇ ਆ ਕੇ ਪਤਾ ਲੱਗਾ ਅਤੇ ਬਹੁਤ ਫੇਮਸ ਚੀਜ਼ ਆ ਕਹਿੰਦੇ ਬਾਹਰ ਦੀ ਅਮਰੀਕਾ ਅਮਰੀਕਾ ਦੇ ਵਿੱਚ ਕਾਫੀ ਮਹਿੰਗੀ ਆ ਇਹ ਕਾਰਟੀਅਰ ਨਾ ਭਾਜੀ ਕਾਰਟੀਅਰ ਕਾਰਟੀਅਰ ਇੱਕ ਬ੍ਰਾਂਡ ਆ ਓਕੇ ਉਹਦਾ ਲੋਗੋ ਬਣੇ ਹੁਣ ਇਹ ਨਹੀਂ ਪਤਾ ਉਹਦੇ ਹੱਥ 'ਚ ਆਜੂ ਕਿ ਨਹੀਂ ਆਉਂਦੀ 100% ਆਊਗਾ 100% ਪੱਕਾ ਦੇਖੋ ਜੀ ਤਾਂ ਖੁੱਲ੍ਹਾ ਹੋ ਜਾਂਦਾ ਬਾ ਠੀਕ ਆ ਓਕੇ ਮੈਗਨੈਟਿਕ ਬਣਿਆ ਹੋਇਆ ਸਾਰਾ ਅਤੇ ਕਾਰਟੀਅਰ ਦਾ ਲਿਆ ਬ੍ਰਾਂਡ ਆ ਇੱਦਾਂ ਦੇ ਬ੍ਰਾਂਡ ਭਾਜੀ ਕੋਲ ਕਾਫੀ ਹੁੰਦੇ ਆ ਐਲ ਬੀ ਉੱਲ ਬੀ ਸਭ ਕੁਝ ਤੁਰਿਆ ਫਿਰਦਾ ਇੱਥੇ ਹਾਂ ਇਹ ਤਾਂ ਹੀ ਤਾਂ ਮੈਂ ਭਾਜੀ ਨੂੰ ਆ ਕਿਹਾ ਵੀ ਗਿਫਟ ਸ਼ੌਪ ਜ਼ਿਆਦਾ ਲੱਗਦੀ ਆ ਸਾਰੀ ਇੱਧਰ ਬਣਾ ਲਿਆ ਨਾ ਹਾਂ ਦੇਖੋ ਉਹ ਬੱਲੇ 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 ਸਾਰਾ ਸਿਲਵਰ ਦਾ ਬਹੁਤ ਸੋਹਣਾ ਬਣਾ ਲਿਆ ਵਾਕਿੰਗ ਬਣਾ ਲਿਆ ਨਹੀਂ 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 ਬਹੁਤ ਸੋਹਣਾ ਓਕੇ ਚਲੋ ਨਹੀਂ ਬਹੁਤ ਵਧੀਆ ਲੱਗਿਆ ਅਤੇ ਹੁਣ ਆਪਾਂ ਚੱਲੀਏ ਅਤੇ ਭਾਜੀ ਉਹਨਾਂ ਨੂੰ ਵੀ ਇਨਵਾਈਟ ਕਰਨਾ ਸੀ ਭਾਅ ਜੀ ਇੱਦਾਂ ਸੋਚਿਆ ਫੋਨ 'ਤੇ ਨਹੀਂ ਕਰਨਾ ਭਾਜੀ ਉਹਨੂੰ ਸਪੈਸ਼ਲ ਜਾ ਕੇ ਕਹਿ ਅਤੇ ਇੱਦਾਂ ਆ ਹੁਣ ਭਾਜੀ ਨੂੰ ਇਨਵਾਈਟ ਕਰ ਦਿੱਤਾ ਆ ਹੁਣ ਪੱਕਾ ਆ ਭਾਅ ਜੀ ਆ ਮੈਂ ਵੀਡੀਓ ਇੱਥੋਂ ਹੀ ਬਣਾ ਲੈਣੀ ਦੁਬਾਰਾ ਅੱਗੇ ਜੇ ਨਾ ਆਏ ਕਹਿਣਾ ਦੇਖ ਲਓ ਭਾਅ ਜੀ ਦੀ ਵੀਡੀਓ ਐਂਡ ਕੀਤੀ ਸੀ ਇਹ ਤੋਂ ਬਾਅਦ ਆਏ ਨਹੀਂ ਠੀਕ ਆ ਚਲੋ ਦੇਖਦੇ ਹਾਂ ਬਾਕੀ ਕੀ ਬਣਦਾ ਭਾਅ ਜੀ ਕੋ ਹਰ ਵਾਰੀ ਅਲੱਗ ਹੁੰਦੀਆਂ ਨੀਲੀਆਂ ਕਦੇ ਲਾਲ ਕਦੇ ਗੁਲਾਬੀ ਅੱਜ ਨਵਾਂ ਕਲਰ ਲਿਆਂਦਾ ਵਾਹ ਸਹੀ ਗੱਲ ਆ ਸੋਹਣਾ ਲੱਗਦਾ ਆ ਲਾਈਟ ਬੈਟਰੀ ਵਾਲੀ ਆ ਬੈਟਰੀ ਹੈਗੀ ਉਹ ਰਾਤ ਮੁੱਕੇ ਨਾ ਜਾਵੇ ਵਿੱਚੇ ਪਏ ਪਏ ਦੀ ਬਸ ਠੀਕ ਆ ਚਲੋ ਲਓ ਜੀ ਗਿਫਟ ਇਜ਼ ਡਨ ਦਾ ਫਰਕ ਸਾਂਭਲਾ ਚਲੋ ਚਲੀਏ ਉਹ ਕਿੱਦਾਂ ਬੈਠੀ ਆ ਕਿਰਨ ਨੂੰ ਤਾਂ ਅੱਜ ਵਿਚਾਰੀ ਨੂੰ ਫੋਨ ਆਈ ਜਾਂਦੇ ਬਰਥਡੇ ਹੈਪੀ ਬਰਥਡੇ ਹੈਪੀ ਬਰਥਡੇ ਹੋਏ ਪਈ ਆ ਨਹੀਂ ਨਹੀਂ ਅੱਜ ਹੀ ਆਉਣਾ ਪੈਣਾ ਏਦਾਂ ਕਈ ਗੁੱਸੇ ਹੋਏ ਨੇ ਉਹਨੇ ਆ ਚਲੋ ਅਤੇ ਹੁਣ ਆ ਗਿਆ ਕਿਰਨ ਦੇ ਬੁਟੀਕ ਇਨਵੀਟੇਸ਼ਨ ਭੇਜਣਾ ਜੀ ਉਹਨਾਂ ਨੇ ਇਨਵੀਟੇਸ਼ਨ ਭੇਜ ਦਿੱਤੇ ਆ ਸੋ ਸ਼ਾਮ ਨੂੰ ਮਿਲਦੇ ਹੁਣ ਕਾਫੀ ਜਣੇ ਤੁਹਾਨੂੰ ਪਤਾ ਇੱਥੇ ਹੈ ਨਹੀਂ ਗਏ ਜਦੋਂ ਸੁਨੇਹਾ ਹੋਣੀ ਹੋ ਗਿਆ ਤਾਂ ਕਾਫੀ ਜਣੇ ਬਾਹਰ ਚਲੇ ਗਏ ਅੱਗੇ ਆਉਣੇ ਪਿਛਲੇ ਪਾਰਟੀ ਦੇ ਸੀਗੇ ਸੋ ਇਸ ਵਾਰੀ ਥੋੜ੍ਹਾ ਜਿਹਾ ਘੱਟ ਵੀ ਹੋ ਸਕਦੇ ਆ ਅਤੇ ਬਾਕੀ ਆਪਾਂ ਦੇਖਦੇ ਹਾਂ ਆਪਣੇ ਸਪੈਸ਼ਲ ਗੈਸਟ ਹੀ ਹੋਊਗੇ ਸ਼ਾਮ ਨੂੰ ਕੋਈ ਜ਼ਿਆਦਾ ਨਹੀਂ ਆਪਾਂ ਸੱਦਿਆ ਕਿਸੇ ਨੂੰ ਵੀ ਐਡਾ ਠੀਕ ਆ ਅਤੇ ਬਾਕੀ ਦੇਖਦੇ ਕੀ ਬਣਦਾ ਹੁਣ ਬੱਬੂ ਹੁਣੀ ਉੱਧਰ ਆਇਆ ਮਾੜਾ ਮਿਲਿਆ ਮੈਂ ਜੱਟ ਉਹਨਾਂ ਨੂੰ ਉਹ ਬੜੀ ਗੱਡੀ ਲੱਗ ਉਹਨਾਂ ਬੈਲਟ 'ਚ ਹੀ ਲੈਣ ਆਇਆ ਵਾ ਸ਼ੋਪਿੰਗ ਸ਼ੋਪਿੰਗ ਕਰ ਲਈ ਮੈਂ ਤਾਂ ਅਤੇ ਕਿਰਨ ਨੂੰ ਜਿਹੜੀ ਚੀਜ਼ ਡਰੈਸ ਡਰੁੱਸ ਮੰਗਦੀ ਸੀ ਉਹ ਮਿਲੀ ਨਹੀਂ ਹੈਗੀ ਹਜੇ ਤਾਂ ਬਚਾਈ ਦਾ ਮੂਹੇ ਬਣਿਆ ਮਾੜਾ ਜਿਹਾ ਅਤੇ ਉਸ ਤੋਂ ਬਾਅਦ ਦੇਖਦੇ ਹਾਂ ਹੁਣ ਕੀ ਬਣਦਾ ਘਰ ਜਾ ਕੇ ਸਿਲੈਕਟ ਕਰੂਗੀ ਜੇ ਕੋਈ ਚੀਜ਼ ਲੱਭ ਗਈ ਤਾਂ ਨਹੀਂ ਤਾਂ ਫਿਰ ਦੁਬਾਰਾ ਸ਼ਹਿਰ ਆਉਣਾ ਪੈ ਸਕਦਾ ਕਿਸੇ ਟਾਈਮ ਵੀ ਭੁਚਾਲ ਆ ਸਕਦਾ ਮਤਲਬ ਕਹਿਣ ਦਾ ਠੀਕ ਆ ਅਤੇ ਉਸ ਤੋਂ ਬਾਅਦ ਵਿੱਚ ਅਤੇ ਟਾਈਮ ਆਪਣਾ 7 ਵਜੇ ਦਾ ਪਾਰਟੀ ਦਾ ਅਤੇ 4:45 ਤਾਂ ਹੋ ਗਏ ਆ ਘਰ ਜਾ ਕੇ ਮੈਂ ਕੰਮ ਕਰੇ ਨਿਬੇੜਨਾ ਅਤੇ ਫਿਰ ਆਪਾਂ ਛੇਤੀ ਨਿਕਲ ਜਾਣਾ ਕਿਉਂਕਿ ਹਰ ਵਾਰੀ ਇੱਦਾਂ ਹੀ ਹੁੰਦਾ ਵੀ ਆਪਾਂ ਲੇਟ ਹੀ ਜਾਈਦਾ ਆਪਣੀ ਪਾਰਟੀ ਦੀ ਨਵੀਂ ਗੱਲ ਹੋਵੇ ਅਤੇ ਸਾਰੇ ਆ ਕੇ ਬੈਠੇ ਹੁਣ ਆਪਾਂ ਹਜੇ ਘਰ ਹੀ ਹੋਈ ਹੈ ਬਾਕੀ ਫਿਰ ਕਰਦੇ ਕੰਟੀਨਿਊ ਅਤੇ ਟਾਈਮ ਹੋ ਗਿਆ 4:45 ਹੁਣ ਘਰ ਆਏ ਹਾਂ ਅਤੇ ਮਾੜੀ ਮਾੜੀ ਬਾਰਿਸ਼ ਹੀ ਸ਼ੁਰੂ ਹੋ ਗਈ ਆਪਾਂ ਰੂਫ ਟੋਪ 'ਤੇ ਪਾਰਟੀ ਰੱਖੀ ਸੀ ਦੇਖੋ ਬਾਕੀ ਕੀ ਬਣਦਾ ਜੇ ਤਾਂ ਮੀਂਹ ਲੱਗਾ ਫਿਰ ਦੇਖਣਾ ਪੂਜਾ ਕੇ ਕੁਛ ਕਿਉਂਕਿ ਆਪਣਾ ਪਲੈਨ ਤਾਂ ਇਹੀ ਸੀ ਵੀ ਰੂਫ ਟੋਪ 'ਤੇ ਜਾ ਕੇ ਆਪਾਂ ਉੱਥੇ ਪਾਰਟੀ ਕਰੀਏ ਅੱਜ ਅਤੇ ਬਾਕੀ ਜਿੱਦਾਂ ਵੀ ਹੋਇਆ ਤੁਹਾਨੂੰ ਸਾਰੀ ਗੱਲ ਦੱਸਦੇ ਹੁਣ ਪਹਿਲਾਂ ਮੈਂ ਕਪਤਾਨ ਨੂੰ ਘੁਮਾ ਲਿਆ ਮੈਂ ਕਿਉਂਕਿ ਉਹਦਾ ਕੰਮ ਜ਼ਰੂਰੀ ਆ ਅਤੇ ਉਹ ਘੁਮਾ ਕੇ ਫਿਰ ਵਿਹਲੇ ਹੋ ਕੇ ਆਪਾਂ ਚੱਲੀਏ ਪਿਛਲੀ ਵਾਰ ਸਾਨੂੰ ਸਾਰਿਆਂ ਨੇ ਇੱਦਾਂ ਗਿਆ ਸੀਗਾ ਕਿ ਤੁਸੀਂ 7 ਵਜੇ ਟਾਈਮ ਦੇ ਕੇ 8 ਵਜੇ ਆਏ ਅੱਜ ਐਤਕੀ ਆਪਾਂ ਇੱਦਾਂ ਨਹੀਂ ਕਹਾਉਣਾ ਹੈਗਾ ਚਲੋ ਉਹ ਕੁੜੇ ਗੁੱਸੇ ਹੋ ਗਈ ਡੈਡੀ ਤੇਰੇ ਨਾਲ ਕਿਰਨ ਤੂੰ ਉਹਨੂੰ ਕੀ ਕਿਹਾ ਹੀ ਨਹੀਂ ਕੁਛ ਵੀ ਅਜੇ ਤਾਈ ਵੀ ਪਰਸੋਂ ਨੂੰ ਕਹੂੰਗਾ ਜਿੱਦਣ ਤੇਰਾ ਪਰਸ ਉਹਦਾ ਪੇਪਰ ਅੱਜ ਤਾਂ ਅੱਜ ਹੀ ਆ ਕਹਿੰਦੇ
ਹੈਪੀ ਬਰਥਡੇ ਆ ਉਹਦਾ ਥੱਕੇ ਹੋ ਤੇ ਮੈਂ ਲਾਉਣੀ ਆ ਡੈਡੀ ਹਜੇ ਵੀ ਨਹੀਂ ਕਿਹਾ ਨਾ ਕਹਿਣਾ ਨਹੀਂ ਤੁਸੀਂ ਮਨਾਉਣਾ ਮਨਾਈ ਜਾ ਜਿੱਦਾਂ ਮਰਜ਼ੀ ਮੈਂ ਤਾਂ ਕੁਛ ਨਹੀਂ ਕਹਿੰਦਾ ਜਨਮਦਿਨ ਠੀਕ ਆ ਕਹੀਂ ਡੈਡੀ ਕਿਦਾਂ ਕਹਿਣਾ ਹਾਂ ਜਨਮਦਿਨ ਮਨਾ ਲਓ ਆ ਠੀਕ ਆ ਕਿੱਦਾਂ ਕਹਿਣਾ ਹੁੰਦਾ ਹੈਪੀ ਬਰਥਡੇ ਕੀ ਹੈਪੀ ਬਰਥਡੇ ਟੂ ਯੂ ਕਹਣਾ ਥੈਂਕ ਯੂ ਡੈਡੀ ਹਾਏ ਹਾਏ ਚਲ ਵਧੀਆ ਆ ਚਲ ਕੋਈ ਗੱਲ ਨਹੀਂ ਪਰ ਬਚ ਕੇ ਆ ਮੈਂ ਦਾ ਮੇਰਾ ਕਹਿਣ ਦਾ ਮਤਲਬ ਇਹ ਆ ਅਲੰਬਾ ਰਗ ਦਿਓ ਲਿਆਓ ਆਪਣਾ रात सूप करके जे डैडी जाना देख लै फोका जे आया हुण आपां चले हैगे पहला गुरद्वारा साहिब मत्था टेकण डैडी सवेरे उठण तों पहले मम्मी करन दे चल गए खेतां नूं ਤਾਂ ਕਰਕੇ ਨਹੀਂ ਕਿਹਾ ਡੈਡੀ ਨੇ ਜਾਂ ਤਾਂ ਡੈਡੀ ਸਵੇਰ ਦਾ ਆ ਅਤੇ ਇੱਕ ਅਸੀਂ ਡੈਡੀ ਨੂੰ ਕਹਿ ਤਾ ਵੀ ਪਰਸੋਂ ਨੂੰ ਇਹਦਾ ਅਸਲੀ ਬਰਥਡੇ ਤਾਂ ਅਤੇ ਹਜੇ ਅੱਜ ਤਾਂ ਪੇਪਰਾਂ ਵਿੱਚ 27 ਤਰੀਕ ਨੂੰ ਆ ਜਿਹੜਾ ਰੀਅਲ ਬਰਥਡੇ ਆ ਬਸ ਉਹਦਾ 29 ਨੂੰ ਪਰ 27 ਨੂੰ ਵੀ ਮਨਾਉਂਦੀ ਆ 29 ਨੂੰ ਵੀ ਮਨਾਉਂਦੀ ਆ ਜਦੋਂ ਆਪਣੇ ਉੱਥੇ ਪਿੰਡ ਸੀਗੇ ਅਤੇ ਹੁਣ ਜਦ ਦੇ ਅਸੀਂ ਵੀ ਇੱਦਾਂ ਮਨਾਉਂਦੇ ਹਾਂ 27 ਨੂੰ ਅਸੀਂ ਸਾਰੇ ਇੱਦਾਂ ਫਰੈਂਡਸ ਨਾਲ ਮੰਗਾ ਲਈ ਮਨਾ ਲਈ ਦਾ ਅਤੇ 29 ਨੂੰ ਜਿੱਦਾਂ ਅਸਲੀ ਆ ਉੱਦਣ ਆਪਾਂ ਫੈਮਿਲੀ ਨਾਲੇ ਮਿਲਾਈ ਦਾ ਬਸ ਘਰੇ ਹੋਰ ਨਹੀਂ ਕੋਈ ਹੁੰਦਾ ਆਪਣੇ ਤੂੰ ਕਿੱਥੇ ਚੱਲਣਾ ਲੈ ਦੱਸ ਕਪਤਾਨ ਕੋ ਆਕਲ ਕਰ ਹੁਣ ਤੂੰ ਸਿਆਣ ਹਾਂਜੀ ਕੀ ਹਾਲ ਚਾਲ ਜੀ ਚਲੀਏ ਗੁਰਦੁਆਰੇ ਮੰਮੀ ਦਾ ਚਲੀਏ ਗੁਰਦੁਆਰੇ ਚਲੋ ਇਹ ਕਹਿੰਦੀ ਮੰਮੀ ਦਾ ਫੋਨ ਆਇਆ ਹਜੇ ਸਲਾਹ ਕਰਦੇ ਆ ਵੀ ਕਿਹਨੇ ਕਿਹਨੇ ਆਉਣਾ ਕਿੱਦਾਂ ਕਰਨੀ ਕੀ ਕਰਨਾ ਚਲੋ ਸਹੀ ਆ ਉਧਰ ਬੱਬੂ ਨਹੀਂ ਆਉਣਾ ਸਾਰਿਆਂ ਨੇ ਅਤੇ ਬੱਬੂ ਵੀ ਕੋਈ ਸਪੈਸ਼ਲ ਗਿਫਟ ਲੈ ਕੇ ਗਿਆ ਕਰਨ ਲਈ ਮੈਨੂੰ ਤਾਂ ਚਲੋ ਲੱਗ ਗਿਆ ਪਤਾ ਜਦੋਂ ਮੈਂ ਅੱਜ ਗਿਆ ਸੀ ਨਾਰੰਗ ਭਾਜੀ ਦੇ ਤਾਂ ਉਹਨੂੰ ਦੱਸਿਆ ਸੀ ਕਹਿੰਦੇ ਉੱਧਰੋਂ ਵੀ ਤਿਆਰੀ ਚੱਲਦੀ ਆ ਉਹਨੇ ਵੀ ਗਿਫਟ ਲਿਆ ਆ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਜਾ ਕੇ ਦੇਖਾਂਗੇ ਦੱਸਿਆ ਭਾਜੀ ਨੇ ਵੀ ਨਹੀਂ ਦੱਸਿਆ ਬੱਬੂ ਨੇ ਵੀ ਨਹੀਂ ਹਜੇ ਟਾਈਮ ਸਿਰ ਦੇਖਾਂਗੇ ਕੀ ਹੁੰਦਾ ਅਤੇ ਆਪਣੇ ਵਾਲਾ ਗਿਫਟ ਵੀ ਸ਼ਾਇਦ ਤੁਹਾਨੂੰ ਪਸੰਦ ਆਊਗਾ ਮੈਂ ਕਿਹਾ ਤੁਸੀਂ ਦੇਖ ਲਿਆ ਆ ਅਤੇ ਬਾਕੀ ਦੇਖੋ ਕੀ ਬਣਦਾ ਕਰਨ ਦਾ ਰਿਐਕਸ਼ਨ ਦੇਖਾਂਗੇ ਟਾਈਮ ਸਿਰ ਕੀ ਆ ਚਲੀਏ ਅਤੇ ਟਾਈਮ ਹਜੇ ਚੱਲੀ ਨਹੀਂ ਹਾਂ ਚਲੋ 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 ਆਓ ਜੀ ਪਹਿਲਾਂ ਗੁਰਦੁਆਰਾ ਸਾਹਿਬ ਆਏ ਹਾਂ ਅਤੇ ਅਰਦਾਸ ਕਰਨ ਲੱਗੇ ਬਾਬਾ ਜੀ ਪ੍ਰਸ਼ਾਦ ਲੈ ਕੇ ਆਏ ਸੀ ਆਪਾਂ ਸ਼ੀਤਲ ਹੋਏ ਦੇ ਮਾਂ ਬਾਪਾਂ ਨੂੰ ਸਾਦਰ ਕਰਦੇ ਪ੍ਰੀਤਵਾਨ ਜੀ ਵੀ ਕਿਰਨ ਦੇ ਕੋਲ ਤਰਪਾਚੇ ਜਾਂ ਜਨਮ ਦਿਨ ਹੈ ਤਰਪਾਚੇ ਬੱਚੀ ਦੇ ਸਿਰ ਤੇ ਮੇਰਾ ਪ੍ਰੇਮ ਰੱਖਣਾ ਦੁੱਖਾਂ ਦਾ ਨਾਸ ਕਰਨਾ ਸੁੱਖਾਂ ਦਾ ਵਾਸ ਬਖਸ਼ਣਾ ਘਰ ਪਰਿਵਾਰ ਅੰਦਰ ਸੁੱਖ ਸ਼ਾਂਤੀ ਰੱਖਣੇ ਬੱਚਿਆਂ ਦੇ ਸਿਰ ਤੇ ਮੇਰਾ ਪ੍ਰੇਮ ਰੱਖਣਾ ਦੁੱਖਾਂ ਦਾ ਨਾਸ ਕਰਨਾ ਸੁੱਖਾਂ ਦਾ ਕਾਰੋਬਾਰ ਚ ਵਾਧੇ ਬਖਸ਼ਿਸ਼ ਕਰਨੇ ਮਾਲ ਡੰਗਰ ਜੀ ਜਾਂਦੇ ਵੇ ਸੁੱਖ ਵਰਤਾਉਣਾ ਬੀਜਿਆ ਹਰਾ ਕਰਨਾ ਦਾ ਤਰਪਾਚਾ ਜੀ ਦੇਸਾਂ ਪ੍ਰਦੇਸਾਂ ਦੇ ਸਿਰ ਤੇ ਮੇਰਾ ਪ੍ਰੇਮ ਰੱਖਣਾ ਬੱਚਿਆਂ ਦੀ ਮਨੋਕਾਮਨਾ ਸੰਪੂਰਨ ਕਰਨਿਆਂ ਦੇ ਤਰ ਪਾਤਸ਼ਾਹ ਜੀ ਨਿਤਨੇਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨਿਆਂ ਦੇ ਤਰ ਪਾਤਸ਼ਾਹ ਜੀ ਸਮੂਹੀ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਗੁਰੂ ਕੇ ਅੰਦੇ ਕਾ ਸਾਜ ਕੇ ਹਾਜ਼ਰ ਹਨ ਆਪ ਜੀ ਕਿਰਪਾ ਕਰਕੇ ਭੋਗ ਲਾਉ ਲੱਗਿਆ ਭੋਗ ਸਿੱਧ ਪ੍ਰਸਾਦ ਵਰਤੇ ਜੋ ਜੀ ਛਕੇ ਆਪ ਜੀ ਦਾ ਨਾਮ ਜਪੇ ਕਲਾਮ ਵਾਹਿਗੁਰੂ ਜੀ ਕੀ ਵਰਤੇ ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੇ ਨਿਸ਼ਾਨ ਸਾਹਿਬ ਇੱਧਰ ਨਵਾਂ ਲੱਗਾ ਹੈ ਜੈਕ ਵਾਲਾ ਬਹੁਤ ਸੋਹਣਾ ਪੂਰੇ 6 ਵੱਜ ਗਏ ਰੈਡੀ ਤਾਂ ਸੱਚੀ ਨਹੀਂ ਹੈਗਾ ਕੋਈ ਚੱਕਰ ਨਹੀਂ ਗੈਸਟ ਸਾਰਿਆਂ ਨੂੰ ਆਪਣਾ ਪਤਾ ਹੀ ਆ ਕੀ ਹਿਸਾਬ ਕਿਤਾਬ ਹੁਣ ਮੈਂ ਲੜੀਆਂ ਜਿਹੜੀਆਂ ਇੱਥੇ ਜਗਾਉਣ ਅਤੇ ਨਾਲੇ ਮੈਂ ਕਿਹਾ ਦੇਖ ਕੇ ਉਹਨੇ ਇੱਕ ਲੜੀ ਚੱਲਦੀ ਨਹੀਂ ਨਾ ਇੱਦਾਂ ਦੇ ਕੰਮ ਮੈਂ ਬਹੁਤ ਕਰਦਾ ਜਦੋਂ ਮੈਂ ਲੇਟ ਹੋ ਜਾਵਾਂ ਫਿਰ ਮੈਨੂੰ ਬਹੁਤ ਸ਼ੌਂਕ ਹੁੰਦਾ ਇੱਦਾਂ ਦਾ ਕੰਮ ਕਰਨ ਦਾ ਬਈ ਅਤੇ ਹੋਰ ਲੇਟ ਹੋਵਾਂ ਮਾੜਾ ਜਿਹਾ ਅਤੇ ਹੁਣ ਕਹਿ ਰਹੇ ਹੁਣ ਰੈਡੀ ਰੂਡੀ ਹੁੰਦੀਆਂ ਆ ਅਤੇ ਜਦ ਨੂੰ ਮੈਂ ਆਹ ਕਰਦਾ ਸੈਟਿੰਗ ਜੀ ਅਤੇ ਉਸ ਤੋਂ ਬਾਅਦ ਵਿੱਚ ਫਿਰ ਚੱਲਦੇ ਹਾਂ ਫਿਰ ਕਰਦੇ ਹਾਂ ਕੰਟੀਨਿਊ ਸੈਲੀਬ੍ਰੇਸ਼ਨ ਉਹ ਕੀਤਾ ਕੀ ਹੈ ਜੱਟ ਨੇ ਕੀਤਾ ਕੀ ਹੈ ਜੱਟ ਨੇ ਜਗਾੜ ਹੀ ਤਾਂ ਲਾਇਆ ਆਹ ਜਗਾੜ ਲਾਤਾ ਦਿਲੋ ਆਹ ਲਾਈਟ ਜਗਦੀ ਨਹੀਂ ਸੀ ਐਂ ਜਗਾਈ ਦੀ ਇੱਦਾਂ ਉਹ ਮੈਂ ਬਿਜਲੀ ਦੇ ਕੰਮ ਵੀ ਕੀਤੇ ਹੋਏ ਆ ਪਿੱਛੇ ਜਿਹਾ ਫੇਕ ਮਿੰਟ ਹੋਣ ਲੱਗ ਜਾਣੇ ਕਹਿੰਦਾ ਤੁਸੀਂ ਵੀ ਚੰਨੀ ਆਉਂ ਕਹਿੰਦੇ ਮੈਂ ਆਹ ਵੀ ਕੰਮ ਕੀਤਾ ਮੈਂ ਆਹ ਵੀ ਕੰਮ ਮੈਨੂੰ ਪਿੱਛੇ ਹੱਥ ਪੈ ਗਈ ਸੀ ਕਹਿਣ ਦੀ ਸੋ ਇਹ ਲਾਈਟ ਜਗਦੀ ਨਹੀਂ ਸੀ ਦੁਆਲੇ ਵਾਲੇ ਦਿਨ ਤੋਂ ਬਾਅਦ ਉਹ ਮਾੜਾ ਜਿਹਾ ਕੋਈ ਚੱਕਰ ਸੀ ਜੋੜਦਾ ਅਤੇ ਆਪਾਂ ਫਿਰ ਉਹ ਕਰੇ ਜਾਂਦਾ ਠੀਕ ਮੰਮੀ ਬਾਹਰ ਆਇਓ ਉਰੇ ਆਓ ਭੱਜ ਕੇ ਮੂੰਹ ਦੇਖੋ ਉੱਪਰ ਦੇਖੋ ਤੋ ਮੰਨਦੇ ਹੋ ਕੀ ਕਹਿੰਦੀ ਕਰਨਾ ਨਹੀਂ ਜਗਣੀ ਕਹਿੰਦੀ ਮੈਂ ਦੇਖ ਆਈ ਆ ਨਹੀਂ ਜਗਣੀ ਉਹ ਅਸੀਂ ਇੱਦਾਂ ਜਿਹੜੀ ਜਗਾ ਦੀਆਂ ਬੜੀ ਬੜੀ ਚੀਜ਼ਾਂ ਜਗਾਤੀਆਂ ਅਸੀਂ ਤਾਂ ਬੰਦੇ ਜਗਾਤੇ
ਡੈਡੀ ਦਾ ਇੰਜੋਇਮੈਂਟ ਚੱਲਣ ਲੱਗ ਗਿਆ, ਪੈਗ ਲਾਉਣ ਲੱਗ ਗਿਆ ਡੈਡੀ ਦਾ। ਉਧਰ ਡੈਡੀ ਲਾਉਂਦਾ ਨੀ, ਪਰ ਅੱਜ ਫੇਰ ਕਹਿਣ ਦਾ ਬਰਥਡੇ ਸੀ ਡੈਡੀ ਨੂੰ, ਫੇਰ ਮੌਕਾ ਮਿਲ ਗਿਆ ਇੱਕ। ਹੈਲੋ, ਤੂੰ ਕੀ ਕਹਿੰਦੀ ਸੀਗੀ? ਲੈਟ ਜਗਣੀ ਨੀ ਅੱਜ ਕਰਕੇ ਆਇਆ ਜੱਟ। ਦੇਖ ਏਦਾਂ ਜਿਹੜੇ ਕੰਮ ਨੂੰ ਹੱਥ ਪਾ ਲਿਆ ਫਿਰ ਸਿਰੇ ਲਾ ਕੇ ਛੱਡਿਆ। ਚਲੋ ਸਹੀ ਆ, ਤੇ ਹੁਣ ਕਹਿ ਰਹਿੰਦਾ ਜੇ ਹਜੇ ਉਹ ਵੀ ਕਲੇਸ਼ ਵੀ ਪੈਣਾ ਸਾਡੇ ਮਾੜਾ ਜਿਹਾ, ਮੈਂ ਕੋਹ ਹੈ ਨੀ, ਮੈਂ ਕੋਹ ਹੈ ਨਹੀਂ, ਕੰਮ ਸ਼ੁਰੂ ਕਰ ਲਈਓ ਨਾ ਆਪਾਂ, ਅਤੇ ਉਹ ਤੋਂ ਬਾਅਦ ਫਿਰ ਕੰਟੀਨਿਊ ਕਰਦੇ ਹਾਂ। ਕਹਿੰਦੇ ਤੂੰ ਕਿੰਨੀ ਐਕਸਾਈਟਡ ਤੇ ਲਿਆ, ਮੈਂ ਗਿਫਟ ਵੀ ਲਿਆਂਦਾ ਤੈਨੂੰ ਪਤਾ ਉਹ ਤਾਂ। ਤੂੰ ਐਕਸਾਈਟਡ ਕਿੰਨੀ ਆ? ਕੁਛ ਵੀ ਨਹੀਂ ਲੈਣਾ। ਤੂੰ ਐਕਸਾਈਟਡ ਕਿੰਨੀ ਪਹਿਲਾਂ ਮੈਨੂੰ ਦੱਸ। ਉਹ ਬਸ ਮੈਂ ਇਹ ਕਹਿੰਦਾ 6 ਤਾਂ ਵੱਜ ਗਏ, ਆਪਾਂ 7 ਵਜੇ ਟਾਈਮ ਦਿੱਤਾ ਸਾਰਿਆਂ ਨੂੰ। ਅੱਛਾ ਫੇਰ ਚਲੋ ਚਲੋ ਠੀਕ ਆ, ਤੈਨੂੰ ਤਾਂ ਕੁਛ ਵੀ ਨਹੀਂ ਲੱਭਣਾ। 7:05 ਹੋ ਗਏ, ਤੁਹਾਡੀ ਪਾਰਟੀ 7:05 ਹੋ ਚੁੱਕੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ ਇਸ 'ਤੇ? ਕੁਛ ਵਿਚਾਰ ਦਿਓ ਆਪਣੇ। ਹਜੇ ਕੋਈ ਆਇਆ ਨਹੀਂ? ਓ ਮਾਈ ਗੋਡ, ਵਟ ਆ ਕਿਊਟਨੈਸ। ਉਹ ਤੂੰ ਬਾਹਰ ਕੀ ਕਰਨ ਗਿਆ ਸੀ ਫੇ? ਤੈਨੂੰ ਜਦੋਂ ਅੰਦਰ ਵਾੜਤਾ ਸੀ, ਸਾਲਾ ਬਾਹਰ ਜਾ ਕੇ ਪੈਰ ਮਾਰਨ ਲੱਗ ਜਾਂਦਾ ਵੀ ਮੈਨੂੰ ਅੰਦਰ ਵਾੜੋ। ਹੁਣ ਡੈਡੀ ਇਕੱਲਾ ਘਰੇ ਆ ਅਤੇ ਇੱਧਰ ਆ ਕਰਦਾ, ਫਿਰ ਬਾਹਰ ਕਰ ਦੇਣਾ। ਆ ਜਾ ਆ ਜਾ ਆ ਜਾ, ਚੱਲ ਇੱਥੇ ਬੈੱਡ 'ਤੇ ਚੱਲ, ਬੈੱਡ 'ਤੇ। ਬੈੱਡ ਕਿੱਧਰ ਆ? ਉਂਗਲੀ ਦੇਖਦਾ ਵੀ ਹਾਂ, ਉਹ ਬੈੱਡ ਪਿਆ ਤੇਰਾ, ਉੱਥੇ ਬਹਿ ਜਾਈ ਅਤੇ ਅਸੀਂ ਤੈਨੂੰ ਆ ਕੇ ਫਿਰ ਕੱਢਾਂਗੇ ਬਾਹਰ, ਠੀਕ ਆ? ਇੱਥੇ ਨਹੀਂ ਮੁੱਕੀ, 7:10 ਵੀ ਹੋ ਗਏ, ਹਜੇ ਵੀ ਲੱਗਦਾ ਟਾਈਮ। ਚਲੋ ਦੇਖਦੇ। ਹਾਂਜੀ ਕੀ ਹਾਲ ਚਾਲ ਆ ਪ੍ਰਧਾਨ? ਅਤੇ ਲੋ ਵੀ ਰੈਡੀ ਸਟੈਡੀ ਹੋ ਗਏ ਹਾਂ। ਓਹ ਕੁੜੀ ਦੱਬਦੀ ਕਿਤੇ, ਬਰਥਡੇ ਅੱਜ ਕੁੜੀ ਦਾ, ਬਰਥਡੇ ਕੀ ਅੱਜ ਕਹਿੰਦਾ? ਬਰਥਡੇ ਬਰਥਡੇ। ਉਹ ਆ ਜਾ, ਅੱਜ ਵੀ ਡਰੀ ਜਾਂਦਾ ਪਟਾਕਿਆਂ ਤੋਂ, ਆਇਆ ਤੈਨੂੰ ਡੈਡੀ ਕੋਲ ਛੱਡ ਕੇ ਆਈਏ। ਅਤੇ ਉਹੀ ਗੱਲ ਹੋਈ ਅਸੀਂ ਪਹਿਲਾਂ ਸੋਚਦੇ ਸੀ ਡੈਡੀ ਨੂੰ ਨਾਲ ਲੈ ਕੇ ਜਾਣਾ, ਪਰ ਡੈਡੀ ਕਹਿੰਦਾ ਸ਼ਾਇਦ ਮੱਝ ਹੁਣੇ ਸੂ ਪਾਣੀ ਅੱਧੇ ਪੌਣੇ ਘੰਟੇ 'ਚ। ਸੋ ਦੇਖੋ ਕੀ ਬਣਦਾ, ਅੱਧਾ ਪੌਣਾ ਘੰਟਾ ਲੱਗਦਾ ਕਿ ਕੀ ਬਣਦਾ। ਅੱਗੇ ਤਾਂ ਇਹ ਹਮੇਸ਼ਾ ਹੀ 10-15 ਦਿਨ ਉੱਪਰ ਲੈ ਜਾਂਦੀ ਆ, ਪਰ ਅੱਜ ਹਜੇ ਠੀਕ ਆ ਮਤਲਬ, ਪਰ ਫਿਰ ਵੀ ਦੇਖੋ ਕੀ ਬਣਦਾ, ਉਹ ਡੈਡੀ ਨੂੰ ਜ਼ਿਆਦਾ ਪਤਾ। ਹਾਰ ਕੇ ਮੈਂ ਇਹੀ ਸੋਚਿਆ ਵੀ 7:15 ਹੋ ਗਏ ਆ, ਅਤੇ ਜਿਹੜੇ ਗੈਸਟ ਸੀਗੇ ਵਿੱਚੋਂ 2-4 ਜਣਿਆਂ ਦਾ ਤਾਂ ਮੈਸੇਜ ਆ ਗਿਆ ਸੀ ਵੀ ਇੱਕ ਤੂੰ, ਹੁਣ ਤੁਹਾਨੂੰ ਪਤਾ ਹੀ ਹੋਣਾ ਕਿਹਨੇ ਕਿਹਨਾਂ ਨੇ ਆਉਣਾ ਸੀਗਾ। ਸੋ ਉਹਨਾਂ ਦਾ 2-3 ਦਾ ਮੈਸੇਜ ਆ ਗਿਆ ਸੀ ਆਪਾਂ ਨੂੰ, ਫਿਰ ਆਪਾਂ ਬਿਜ਼ੀ ਹਾਂ, ਇੱਦਾਂ ਸੀ ਉੱਦਾਂ ਸੀ, ਸੋ ਕੋਈ ਚੱਕਰ ਨਹੀਂ। ਅਤੇ ਬਾਕੀ ਆਪਣੇ ਜਿਹੜੇ ਇੱਥੇ ਵਾਲੇ ਗੈਸਟ ਆ ਉਹ ਸਾਰੇ ਆਊਗੇ, ਠੀਕ ਆ? ਜੇ ਬਾਕੀ ਉਹ ਖਾਸ ਹੋਊਗਾ, ਆਪਾਂ ਨੂੰ ਪਿਆਰ ਕਰਦਾ ਹੋਊਗਾ, ਤਾਂ ਉਹ ਸਪੈਸ਼ਲ ਪੁੱਜੂਗਾ, ਕੋਈ ਚੱਕਰ ਨਹੀਂ, ਠੀਕ ਆ? ਅਤੇ ਮੇਰੇ ਫਰੈਂਡ ਆ ਥੋੜ੍ਹੇ ਜਿਹੇ, ਅਤੇ ਉਹ ਆਊਗੇ, ਤੁਹਾਨੂੰ ਪਤਾ ਹੀ ਆ ਬਾਕੀ ਜਿਹੜੇ ਅੱਗੇ ਫੈਮਿਲੀ ਹੁੰਦੀਆਂ ਜਾਂ ਫੈਮਿਲੀ ਆਪਣੇ ਨਾਲ, ਉਹ ਆਊਗੇ ਸਾਰੇ ਜਣੇ। ਚਲੋ ਚਲੀਏ ਹੁਣ। ਨਹੀਂ ਭਲਾ ਕੀ ਹੋ ਗਿਆ, ਕੀ ਹੋ ਗਿਆ ਜੇ ਬੰਦਾ ਬਾਲ ਠੀਕ ਕਰਾਉਣ ਚੱਲ ਗਿਆ, ਤੂੰ ਲੜੀ ਜਾਂਦੀ ਆ ਮੈਨੂੰ? ਕਰ ਗੱਲ, ਆ ਬੈਠੀ ਮੰਮੀ ਮੇਰੀ ਸਪੋਰਟ ਨੂੰ ਬੁਲਾ ਕੇ, ਥੋੜਾ ਬੈਠੀ ਦਾ ਸੀ ਬੁਲਾਣਾ, ਤੂੰ ਪਹਿਲਾਂ ਅਗਲੇ ਬੈਠੇ ਆ ਕੇ ਕਿਹਨੇ ਬੁਲਾਣਾ? ਸੁਰਿੰਦਰ ਦੀ ਹੋਣੀ ਤੇ ਬੈਠੇ ਹੀ ਤਾਂ ਕੀ ਹੋ ਗਿਆ, ਆਪਾਂ ਲੇਟ ਹੀ ਆਈਦਾ, ਸਾਰਿਆਂ ਨੂੰ ਪਤਾ ਸਾਡਾ, ਕਿਸੇ ਤੋਂ ਵੇਟ ਕਰਾਉਣੀ ਨਹੀਂ, ਮੇਰੇ ਤੋਂ ਇੰਨੀ ਕਰਾਉਣੀ, ਕੋਲ ਬੈਠਾ ਹੁੰਦਾ ਮੈਂ, ਕਿਹਨੇ ਮੰਮੀ ਕਰਨੀ ਕਰਨੀ ਆ, ਉਹ ਕਰਨੀ ਕਰਨੀ ਕੀ ਮਤਲਬ ਆ ਤੇਰਾ, ਮੰਮੀ ਤੋਂ ਤੂੰ ਇੰਨਾ ਕਰਾਉਣੀ ਜੇ ਕਿਤੇ ਜਾਣਾ ਹੁੰਦਾ ਨਗਰ ਕੀਰਤਨ ਦੇ ਜਾਂ ਗੁਰਦੁਆਰੇ। ਚਲੋ ਤੇ ਗ੍ਰੈਂਡ ਆ ਗਏ ਆਪਾਂ, ਪੂਰੀ ਦੀਪਮਾਲਾ ਉਹਨੇ ਕੀਤੀ ਹੋਈ ਆ, ਤੇ ਕਿਰਨ ਮੈਨੂੰ ਪਹਿਲਾਂ ਗਿਫਟ ਦੇਣ ਲੱਗੀ, ਤੂੰ ਮੈਨੂੰ ਬਾਅਦ 'ਚ ਗਿਫਟ ਦੇ ਦੇਈਂ, ਪਹਿਲਾਂ ਮੈਂ ਤੈਨੂੰ ਇੱਕ ਗਿਫਟ ਦੇਣਾ ਆ। ਤੇ ਤੂੰ ਮੈਨੂੰ ਗਿਫਟ ਦੇਣ ਲੱਗੀ ਪਹਿਲਾਂ? ਕਿਰਨ ਇੱਦਾਂ ਨਾ ਕਹਿ, ਜਿਹੜੀ ਸਭ ਤੋਂ ਵੱਡੀ ਰਿੰਗ ਉਹ ਤਾਂ ਤੂੰ ਕੱਢੀ ਨਹੀਂ, ਹੈਲੋ ਦੱਬਣ ਦੇ ਸਰਾਦੇ ਹੀ ਤਾਂ ਨਹੀਂ ਤੂੰ, ਚਾਹੁੰਦੀ ਕੀ ਹੈ? ਚਲੋ ਇੱਕ ਮਿੰਟ ਰਿੰਗਾ ਰੁੰਗਾ ਪਾ ਲਈਏ। ਅਤੇ ਹਜੇ ਕੋਈ ਨਹੀਂ ਆਇਆ, ਸਭ ਤੋਂ ਪਹਿਲਾਂ ਫਿਰ ਵੀ ਅਸੀਂ ਆਏ ਹਾਂ ਪੂਰੇ 7:40 'ਤੇ। ਚਲੋ ਲਓ ਵੀ ਡੈਕੋਰੇਸ਼ਨ ਵੀ ਹੋ ਗਈ ਆ, ਹੁਣ ਇੱਥੇ ਦਿਖਣੀ ਨਹੀਂ ਕਿਉਂਕਿ ਲਾਈਟ ਨਹੀਂ ਹੈਗੀ, ਇੱਥੇ ਲਾਈਟ ਹੋਊਗੀ, ਲਾਈਟ ਤਾਂ ਹੋਣੀ ਆ, ਹੋਰ ਵੀ ਹੈ ਨਾ, ਹੋ ਜੂਗੀ, ਕਿਤਨੀ ਹੈ? ਓਹੋ ਚਲ ਕੋਈ ਬਾਤ ਨਹੀਂ, ਫਲੈਸ਼ ਲਾਈਟ ਚਲੇਗੀ। ਚਲੋ ਆਹ ਕੰਮ ਸਭ ਤੋਂ ਔਖਾ ਜਿਹੜਾ ਆ ਕੇ ਵੇਟ ਕਰਨੀ ਹੈ ਨਾ ਕਿਸੇ ਦੀ, ਸਾਨੂੰ ਅੱਜ ਫੀਲ ਹੋਈ, ਅੱਗੇ ਸਾਡੀ ਸਾਰੇ ਜਣੇ ਕਰਦੇ ਹੁੰਦੇ ਆ, ਅੱਜ ਪਹਿਲੀ ਵਾਰੀ ਹੋਇਆ ਪਿਆ, ਅਸੀਂ ਵੇਟ ਕਰਦੇ ਪਏ ਸਾਰਿਆਂ ਦੀ, ਦੇਖਦੇ ਕੀ ਬਣਦਾ ਸਾਹਮਣੇ, ਹਾਲੇ ਟੀਵੀ ਲੱਗਾ, ਟੀਵੀ ਐਂਟਰਟੇਨਮੈਂਟ ਕਿਸੇ ਦਾ ਕਮੈਂਟ ਆਇਆ ਕਹਿੰਦਾ ਕਿ ਇਹਨੂੰ ਸੁੱਤੀ ਨਹੀਂ ਪਈ ਸੀ, ਬੋਲਦੇ ਮੈਂ ਸੁੱਤੀ ਨਹੀਂ ਪਈ ਇਸ ਰਾਤੀ, ਦੀ ਮੈਂ ਸੁੱਤੀ ਨਹੀਂ ਪਈ ਇਸ ਰਾਤੀ, ਸੁੱਤੀ ਸੀ ਹੋਰ ਦੀਦਾ ਕਿਹੜਾ ਸਿਰ ਵੱਜਦਾ ਦਿਖਿਆ ਉਹਨੂੰ, ਵੀ ਹਾਂ ਆ ਗਿਆ, ਉਹਨਾਂ ਨੇ ਕਹਿ ਦਿੱਤਾ ਜੇ ਨਹੀਂ ਸੀ ਤਾਂ ਨਹੀਂ ਕਹਿਦਾ। ਚਲੋ ਕੋਈ ਚੱਕਰ ਨਹੀਂ, ਬਾਕੀ ਹੁਣ ਵੇਟ ਕਰਦੇ ਪਏ ਆ, ਦੇਖੋ ਕਿੰਨਾ ਟਾਈਮ ਲੱਗਦਾ, ਤੇ ਹੁਣ ਤਾਂ ਕੋਈ ਟੈਨਸ਼ਨ ਆ ਵੀ ਇੱਥੇ ਲਾਈਟ ਥੋੜੀ ਘੱਟ ਆ, ਤੇ ਕਿੱਦਾਂ ਵੀਡੀਓ ਬਣੂਗੀ, ਬਾਕੀ ਇੱਦਾਂ ਹੀ ਬਣੂਗੀ ਹੈ ਨਾ, ਫਲੈਸ਼ ਲਾਈਟ ਦੇ ਨਾਲ ਸੋਹਣੀ ਬਣਦੀ ਪਈ ਆ। ਚਲੋ ਸੈਟਿੰਗ ਪਲਾਨ ਬਹੁਤ ਸੋਹਣਾ ਵੀ ਨਹੀਂ ਪਰ ਕੀਤਾ ਹੈ, ਮਤਲਬ 20-25 ਬੰਦਿਆਂ ਦਾ ਆਰਾਮ ਨਾਲ ਕੀਤਾ ਨਹੀਂ, ਬਾਕੀ ਹੁਣ ਦੇਖੋ ਕਿੰਨਾ ਟਾਈਮ ਲੱਗਦਾ, ਪ੍ਰਾਹੁਣੇ ਆ ਗਏ ਪ੍ਰਾਹੁਣੇ ਉੱਧਰ। ਚਲੋ 3 ਕੁ ਗੈਸਟ ਤਾਂ ਆਏ ਸਾਡੇ, ਸਾਨੂੰ ਹੌਸਲਾ ਤਾਂ ਹੋਇਆ, ਸਾਨੂੰ ਹੌਸਲਾ ਤਾਂ ਹੋਇਆ ਵੀ ਕੋਈ ਆਊਗਾ, ਜੇ ਸਾਨੂੰ ਇੱਦਾਂ ਲੱਗਦਾ ਸੀ ਵੀ ਖਰੇ ਆਉਣਾ ਹੀ ਨਹੀਂ ਕਿਸੇ ਨੇ। ਚਲੋ
अपने तो बड़ा गिफ्ट लाया भाजी थैंक यू गिफ्ट पहला फड़ लिए के बाद बनाना ओहो केक भी लेके आई इधर कुड़ी एक नाल गिफ्ट सेम पाउन लगी सी इदा फिर मैचिंग होनी होर भाजी ठीक ठाक प्राप कित्थे आ क्यों ता कि उतो कटा लाना सीगा आपां चलो सही आ बाकी देखो हौली हौली आउंदे पे सारे जाने सीटिंग प्लैन देख के तो सानू बहुत खुशी हुई सारिआं नू हल वधिया लगदा पिआ इधरों बहुत सोहना देखो डिजाइन जिहा हाले वैसे भी चक्कर इदां आ वे नेरे नेरे जिहा थोड़ा जिहा रिक्शा लैके जाणा दस इंजॉय करना तां पिंड शाम नू कीड़ी मान नू बहुत सोहणी आ देखो डेकोरेशन कीती उधर रिक्शे की वैसे रिक्शा बड़ी वधिया बाकी फूड आपां चैक करदे आं किदां दा आ ते बाकी फूड दा हिसाब आ ग्रैंड होटल आए आं आपां बाकी सानू पता होणा जिहड़े लोकल नामे शहर दे आ बाकी चैक करके तुहानू दस्सदे बाद सारा कुछ चलो की होया चुगलियां चल पईआं तू जानदा जम्मी हजे नहीं चुगलियां करन भी लग गई होर औखा नहीं करनी नहीं पीनी साइड से जाके पीनी तेनू बड़ा पता साइड से जाके पीते पीनी अज संग अगे सानू देख के भजन दुकान ते बैठे हुई होर ठीक ठाक भाजी भाजी टाइम नाल आए जरा टाइम कहता दिल चलो करो इंजॉय हरमन जाते हैं कहते हैलो गाइस लो भाजी भी आ गया हैप्पी बर्थडे भाजी कहने से हम पहले मैं कहता वो गिफ्ट आई जाते चलो वो यदि भाजी लोड़ नहीं सी दीदी ए दीदी दीदी तेरी खाली है प्लेट आ दिला मेनू आ दिता घर आला देख ला कदर ही नहीं करता बैठा पै गया थोड़ा जिहा हाँ डेकोरेशन चक के ना आप उधर लानी आ हम चीने काम सामभिया देखो की बनता चीना जा तो लै जूगा ज गुब्बारे इतें फट जूगे सारे चीने बहुत मिस कर दे सारे जने चीना आ गया वह चीने का काम आ कहना मैं हमने कटा दिना की बनता कहता हार्ट बीट चेक कर लगा वो गुब्बारे इसके चक्के जी उधर लग जाए सैट आ देखते हैं बाकी की बन वो चीना देखो कत जुड़े हुआ हौसला करो माड़ा जी कि देख लिया हार्ट बीट चलती है चलो देखते हैं नहीं नहीं कोई नहीं देखते की बनता आया
ਫੋਕਸ ਦਿਸ ਪਰਸਨ ਹੁਣ ਅੱਗੇ ਨਹੀਂ ਮੈਂ ਕਹਿਣਾ ਕੁਛ ਚਲੋ ਅਤੇ ਫਨ ਸ਼ਨ ਵਧੀਆ ਚੱਲਦਾ ਪਿਆ ਅਤੇ ਥੋੜ੍ਹੇ ਟਾਈਮ ਤੱਕ ਮੈਂ ਕੇਕ ਕੱਟਣ ਲੱਗੇ ਹਾਂ ਦੇਖਦੇ ਹਾਂ ਬਾਕੀ ਕੀ ਬਣਦਾ ਚਲੋ ਮੈਂ ਕੇਕ ਖੋਲਣ ਲੱਗਾ ਇੱਦਾਂ ਕੇਕ ਦੇਖੀ ਹੁਣ ਤੂੰ ਆਪਣਾ ਉਹ ਲੈ ਲਿਖਿਆ ਤਾਂ ਬੰਦੀ ਭਾਈ ਫਿਰ ਮੈਂ ਗਿਆ ਨਹੀਂ ਲੈਣ ਲੈ ਕੇ ਤੁਸੀਂ ਦੋ ਬੰਦੇ ਗਏ ਲੈਣ ਨਹੀਂ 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 ਉਹ ਕਹਿੰਦੇ ਆ ਲਾ ਲਿਓ ਉੱਪਰ ਉਹ ਲਿਖਾਉਣਾ ਸੀ ਤੇ ਮੈਂ ਭਾਜੀ ਦੱਸਿਆ ਵੀ ਸੀ ਮੈਂ ਕਿਹਾ ਆਊਗਾ ਹੁੰਦਾ ਮੇਰੇ ਗੱਡੀ ਚ ਉਤਰੀ ਨਹੀਂ ਸੀ ਲੈ ਕੇ ਆਈ ਕਿ ਮੈਂ ਜਾਨੀ ਫਿਰ ਤੇ ਐ ਸੁਣ ਲੈਣਾ ਸੀ ਕੋਲ ਨਹੀਂ ਇਹ ਤਾਂ ਸੁੱਕੇ ਬੋਦੇ ਬੱਡਾ ਕੇਕ ਉੱਤੇ ਲਿਖਾਉਣ ਦੀ ਤਾਂ ਲੋੜ ਹੀ ਨਹੀਂ ਭਈ ਉਹ ਤਾਂ ਪਿਆ ਕਿੱਥੇ ਲਿਖਾਉਣਾ ਐਨੇ ਲਗਾ ਦੇ ਤਾਂ ਬਸ ਹਾਰ ਉਹ ਇੱਥੇ ਨਹੀਂ ਲੱਗਣਾ ਸੀਗਾ ਉਹ ਯਾਰ ਕਹਿਣ ਨੇ ਤੇ ਇਦਾਂ ਲੱਗਣਾ ਸੀ ਉਹ ਯਾਰ ਇਦਾਂ ਹੀ ਲੱਗਣਾ ਕਹਿੰਦਾ ਇੱਥੇ ਲੱਗਣਾ ਉਹਨੇ ਮੈਨੂੰ ਦੱਸਿਆ ਵੀ ਸੀਗਾ ਲਵਲੀ ਵਾਈ ਮਾਚਿਸ ਮਾਚਿਸ ਮੈਂ ਲੈਟਰ ਦੇ ਦੋ ਵੀਡੀਓ ਦਾ ਮੈਂ ਆਪਣੀ ਫੀਲਿੰਗ ਲੈ ਕੇ ਬੈਠਾ ਮੇਰਾ ਹੀ ਆ ਬਾਹਰ ਕੱਢ ਕੇ ਚਲਾ ਲਾ ਪਹਿਲਾਂ ਫੇਰ ਲਾ ਲਈ ਲੋਕਾਂ ਨੂੰ ਦੇਖਿਆ ਬਾਲਦਿਆਂ ਨੂੰ ਲੈਟਰ ਨਹੀਂ ਬਾਲੇ ਦੇਖੇ ਹੀ ਆ ਲੋਕ ਬਾਲਦੇ ਕਿੱਦਾਂ ਬਾਲਦੇ ਕੈਂਡਲ ਦੂਜੀ ਨਾਲ ਲਾ ਲਾ ਮੰਮੀ ਬੋਲੇ ਤਾਂ ਆ ਜਾ ਦੇਖਣਾ ਵੀ ਆਇਓ ਇੱਥੇ ਰੋ ਲੈਟਰ ਅੰਮੀ ਆ ਜਾ ਕਰ ਦੇ ਜੀ ਮੈਂ ਬੜਾ ਲੱਗਿਆ ਬੜਾ ਬਾਹਰ ਵੜ ਜਾਣਾ ਵੜ ਜਾਣਾ ਹੁਣ ਵੜ ਕੇ ਤੇ ਨਾਲ ਬਾਜੀ ਕੋਮ ਨਹੀਂ ਆ ਅੰਮੀ ਆ ਜਾ ਅੱਕਾ ਨਾ ਬੋਲ ਵੈਲਕਮ ਉਹ ਬਾਡੇ ਵੀ ਮੇਰਾ ਹੀ ਆ ਤੇਰਾ ਤਾਂ ਨਾ ਹੀ ਆ ਚੀਨਲ ਗੇਮ ਵੀ ਕੱਟ ਲਾ ਚੀਨਲ ਗੁੱਸਾ ਕਰ ਜਾਣਾ ਹੈਪੀ ਬਰਥਡੇ
ਨਹੀਂ ਤੇ ਤੇਰੀ ਵਾਂਗ ਬੋਲੇ ਹੈਪੀ ਬਰਥਡੇ ਹੈਪੀ ਬਰਥਡੇ ਹੈਪੀ ਬਰਥਡੇ ਟੂ ਯੂ ਆ ਦੇ ਲੈ ਨੂੰ ਬੋਲੇ ਆ ਥੱਲੇ ਵਿਖਾ ਹੀ ਲੈਣਾ ਯਾ ਹੈਪੀ ਬਰਥਡੇ ਟੂ ਯੂ ਫੋਟੋ ਕਰਾ ਲਓ ਓਕੇ ਓਕੇ ਜਿਹੜਾ मम्मी ने मुंह च नहीं पाना थे मैं बस हो गई बोलते नहीं है आंटी इधर देखना मेरे वाल चलो पहले उधर देखो सारे जाने उधर देखो बैग देके याद आया मैं भाजी कितने चले गए आ पहला नारक भाजी वालों गिफ्ट लेके आंदा है अपन बैग भाजी बहुत सुन दिंदे हरे मारा अपन रोना नहीं Thank you.
Wow, very nice. अच्छा माधुर दीक्षित इन्हें गिफ्ट नहीं देना तुसी एलसीडी आ गई जाओ दिखे फोटो मेरे वाला सुनिया मैं तुसी भी डॉक्टर हो बेबी खिला तो तुझे पहले फोटो मेरे वाल चुगल कहते चिड़ी उड़ गई देखी तो मैं देखी जुड़े आज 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 खिंचो एक बार
ਸਬਰ ਸਬਰ ਸਮਾ ਆਇਓ ਕਿਰਾ ਹੱਸੋ ਬਾਏ ਬਾਏ ਟਾਟਾ ਅਤੇ ਸਾਰੇ ਚੱਲ ਗਏ ਇੱਧਰ ਅਨੋਖੇ ਰਿਪੋਰਟ ਖਤਮ ਹੋ ਗਿਆ ਕੰਮ ਸਾਰਾ ਅਤੇ ਥੋੜ੍ਹੇ ਜਿਹੇ ਗੈਸਟ ਰਹਿੰਦੇ ਆ ਉਹ ਬਸ ਹੁਣ ਤਿਆਰੀ ਕਰਦੇ ਆ ਜਾਣ ਦੀ ਇੱਕ ਮਿੰਟ ਸਾਰਿਆਂ ਨੂੰ ਤੋਰ ਲਈਏ ਅਤੇ ਫਿਰ ਵਲੋਗ ਕੰਟੀਨਿਊ ਕਰਦਾ ਸਾਰੇ ਚੱਲੇ ਰੁਕ ਲਓ ਅੱਜ ਥੋੜ੍ਹਾ ਟਾਈਮ ਰੁਕ ਲਓ ਸਵੇਰੇ ਚੱਲ ਜਾਓ ਸਾਜਰੇ ਮੰਨ ਲਓ ਤਾਂ ਕਿ ਛੁੱਟੀ ਕਰਾ ਦੇ ਇੱਕ ਹੋਰ ਫਿਰ ਚੌਥੀ ਹੋਰ ਕਰਾ ਦੇ ਕੋਈ ਗੱਲ ਨਹੀਂ ਚਲੋ ਅਤੇ ਹੁਣ ਸਾਰੇ ਚੱਲੇ ਆ ਅਤੇ ਫਿਰ ਦੇਖਦੇ ਕੀ ਬਣਦਾ ਮੈਂ ਪਹਿਲਾਂ ਸਾਰਿਆਂ ਨੇ ਰੋਟੀ ਖਾਧੀ ਹੁਣ ਸਪੈਸ਼ਲ ਕਿਰਨ ਨੇ ਰੋਟੀ ਖਾਧੀ ਕਿਰਨ ਦੇ ਮੈਂ ਵਾਲ ਵੂਲ ਲਪੇਟ ਦਿੱਤੇ ਕਿਰਨ ਮੇਰੇ ਗੁੱਸੇ ਹੋ ਗਈ ਓਏ ਗੁੱਸੇ ਹੋ ਗਈ ਭੇੜ ਜਿਹੀ ਆਪਣਾ ਪਿਆਰੇ ਹੀ ਕਿਰਨ ਨੇ ਇੰਨਾ ਕਹਿ ਕੇ ਗੱਲੇ ਛੱਡ ਦਿਉ ਮੈਂ ਵਾਲ ਛੱਡ ਤੈਨੂੰ ਪੂਰੀ ਕੇਕ 'ਚ ਪੂਰੀ ਲਪੇਟ ਦੇਵਾਂ ਤੂੰ ਕੇਕ ਨਾਲ ਵਾਲ ਲਪੇਟਣ ਦੀ ਗੱਲ ਕਹਿੰਦੀ ਆ ਓਏ ਆਪਣਾ ਪਿਆਰੇ ਦਿੰਦੇ ਇੰਨਾ ਬੁੱਗੇ ਚਲੋ ਅਤੇ ਹੁਣ ਕਿਰਨ ਰੋਟੀ ਖਾਂਦੀ ਪਈ ਆ ਮੈਂ ਰੋਟੀ ਖਾ ਲਈ ਕਿਉਂਕਿ ਸਾਰੇ ਜਣੇ ਆਇਓ ਸੀ ਭਾਜੀ ਹੁਣ ਦੇਖਿਆ ਹੁਣ ਬਲੌਗ ਦੇ ਵਿੱਚ ਅਤੇ ਸਾਰਿਆਂ ਨੇ ਖਾ ਪੀ ਲਈ ਕਿਰਨ ਨੇ ਮਿੱਤਰ ਮੈਂ ਰੋਟੀ ਖਾਣੀ ਨਹੀਂ ਹੁੰਦੀ ਸੋ ਤਾਂ ਕਰਕੇ ਹੁਣ ਦੁਬਾਰਾ ਰੋਟੀ ਖਾਣ ਲੱਗੇ ਵਾਂ ਵੈਸੇ ਰੈਸਟੋਰੈਂਟ ਕਲੋਜ਼ ਹੋ ਗਿਆ ਆ ਪਰ ਆਪਣੇ ਕਰਕੇ ਤੁਸੀਂ ਉੱਪਰ ਰੱਖਿਆ ਉਹਨੀ ਕਿੱਦਾਂ ਬਈ ਰੋਟੀ ਵੇਹ ਲੱਗੀ ਬਰਥਡੇ ਗਿਫਟ ਕਿੱਦਾਂ ਲੱਗਿਆ ਪਹਿਲਾਂ ਮੈਨੂੰ ਇਹ ਦੱਸ ਕਿੱਥੇ ਆ ਅਜੇ ਗਿਫਟ ਅਸੀਂ ਕੱਲ੍ਹ ਬਾਕੀ ਓਪਨ ਕਰਾਂਗੇ ਸੋਹਣਾ ਲੱਗਾ ਕਿੰਨਾ ਕੁ ਸੱਚੋ ਹੋਇਆ ਦੱਸੀ ਪਹਿਲੋਂ ਥੈਂਕ ਯੂ ਨਹੀਂ ਕਹਿਣਾ ਕਿਹਨੂੰ ਕਹਿਣਾ ਹੈ ਬਾਅਦ ਚੋਂ ਕਹਿਣਾ ਚਲੋ ਅਤੇ ਹੁਣ ਡਿਨਰ ਵਗੈਰਾ ਆਪਾਂ ਥੋੜ੍ਹਾ ਟਾਈਮ ਰੱਖਿਆ ਜਿਵੇਂ ਭਾਅ ਜੀ ਉਹਨੂੰ ਕਹਿਤਾ ਜੀ ਪਹਿਲਾਂ ਹੀ ਥੋੜ੍ਹਾ ਜਿਹਾ ਆਪਾਂ ਬਾਅਦ 'ਚ ਖਾਵਾਂਗੇ ਤੁਸੀਂ ਉਸ ਹਿਸਾਬ ਨਾਲ ਐਡਜਸਟ ਕਰਕੇ ਰੱਖ ਲਿਓ ਸੋ ਇਹਨਾਂ ਨੇ ਭਾਅ ਜੀ ਹੁਣ ਨੇ ਪਾਰਟੀ ਰਹੀ ਥੈਂਕ ਯੂ ਸੋ ਮੱਚ ਉਹਨਾਂ ਦਾ ਜਿਹੜੇ ਆਪਣੀ ਪਾਰਟੀ ਦੇ ਵਿੱਚ ਆਏ ਆ ਸੋ ਬਾਕੀ ਥੈਂਕ ਯੂ ਸੋ ਮੱਚ ਉਹਨਾਂ ਦਾ ਵੀ ਜਿਹੜੇ ਆਪਣੀ ਪਾਰਟੀ ਦੇ ਵਿੱਚ ਨਹੀਂ ਆਏ ਕੋਈ ਚੱਕਰ ਨਹੀਂ ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਕੁਛ ਨਹੀਂ ਸੋ ਹਰੇਕ ਨੂੰ ਚਲੋ ਕੋਈ ਨਾ ਕੋਈ ਹੋ ਜਾਂਦਾ ਆ ਮਤਲਬ ਰੱਖ ਲਓ ਵੀ ਦੋ ਚਾਰ ਜਣਿਆਂ ਨੂੰ ਆਪਾਂ ਕਿਹਾ ਸੀਗਾ ਅਤੇ ਉਹਨਾਂ ਨੂੰ ਕੋਈ ਕੰਮ ਵੀ ਮਿਲ ਸਕਦਾ ਚਲੋ ਇਹ ਜ਼ਰੂਰੀ ਨਹੀਂ ਵੀ ਕੱਲ੍ਹ ਆਪਾਂ ਵੀ ਕਿਤੇ ਜਾਣਾ ਹੋਵੇ ਆਪਾਂ ਨੂੰ ਵੀ ਕੋਈ ਕੰਮ ਨਿਕਲ ਸਕਦਾ ਨਾ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਸੋ ਵਧੀਆ ਹੋ ਗਿਆ ਪਾਰਟੀ ਬਹੁਤ ਸੋਹਣੀ ਹੋਈ ਆਪਣੀ ਸੋ ਖੁਸ਼ ਹੋਏ ਪਾਰਟੀ ਨਾ ਇਹ ਸਭ ਕੁਛ ਮੈਂ ਆਪਣੇ ਬੇਗਮ ਲਈ ਕੀਤਾ ਸੀ ਇੱਦਾਂ ਕਹਿ ਦੇਵਾਂ ਪਾਕਿਸਤਾਨ ਵਾਂਗੂ ਬੇਗਮ ਲਈ ਸੋ ਬਾਕੀ ਕਰਨ ਲਈ ਆ ਅਤੇ ਇਹ ਮੇਰੇ ਨਾਲ ਲੜਦੀ ਰਹਿੰਦੀ ਬਸ ਹੋਰ ਕੋਈ ਚੱਕਰ ਨਹੀਂ ਹੈਗਾ ਬਾਕੀ ਵਾਹਿਗੁਰੂ ਇਹਨੂੰ ਖੁਸ਼ ਰੱਖੇ ਹਮੇਸ਼ਾ ਹੈਪੀ ਬਰਥਡੇ ਟੂ ਯੂ ਅਗੇਨ ਇਹ ਦੇਖਦਾ ਦੂਰੇ ਚਮਕਦਾ ਹੁਣ ਇਹ ਰੋਸ ਗੋਲਡ ਹੈਗਾ ਨਾ ਹੈਗਾ ਗੋਲਡ ਆ ਮਤਲਬ ਇਹਦਾ ਕਲਰ ਹੈਗਾ ਰੋਸ ਗੋਲਡ ਹਾਂ ਨਹੀਂ ਰੋਸ ਗੋਲਡ ਆ ਇਹਦਾ ਕਲਰ ਗੋਲਡ ਨਹੀਂ ਹੈਗਾ ਸੇਮ ਮਤਲਬ ਪਿਓਰ ਗੋਲਡ ਇਹ ਰਾਤ ਨੂੰ ਚਮਕਣਾ ਆ ਮਤਲਬ ਇਹਨੂੰ ਰੋਸ ਗੋਲਡ ਕਹਿੰਦੇ ਹੁੰਦੇ ਆ ਸੋ ਆਪਾਂ ਬੈਠੇ ਹਾਂ ਚੀਨਾ ਵੀ ਹਜੇ ਬੈਠਾ ਆ ਅਤੇ ਮੰਮੀ ਡੈਡੀ ਉੱਧਰ ਮੰਮੀ ਅਤੇ ਦੀਦੀ ਕੰਮ ਕਰਦੇ ਗੱਲਾਂ ਕਰਦੇ ਪਏ ਵਿਆਹ ਦੀਆਂ ਕਿਉਂਕਿ ਆਪਣੀ ਡੈਕੋਰੇਸ਼ਨ ਵਗੈਰਾ ਚੀਨੀ ਕੋਲ ਹੋਣੀ ਤੁਹਾਨੂੰ ਪਤਾ ਹੀ ਆ ਸਾਰਾ ਕੁਛ ਸੋ ਚਲੋ ਅਤੇ ਬਾਕੀ ਹੁਣ ਆਪਾਂ ਚੱਲੀਏ ਅਤੇ ਅਗਲਾ ਵਲੋਗ ਆਪਾਂ ਹੁਣ ਘਰ ਜਾਏ ਕੰਟੀਨਿਊ ਕਰਦੇ ਹਾਂ ਤੂੰ ਕਿਆ ਦੇਖਦੀ ਹੈ ਭੇਡ ਜਾਈਏ ਚਲੋ ਅਤੇ ਬਾਕੀ ਸੱਚ ਹੈਲੋ ਤੁਹਾਨੂੰ ਪਾਰਟੀ ਕਿੱਦਾਂ ਲੱਗੀ
ਖੁਸ਼ ਹੋਈ ਸੋਹਣਾ ਲੱਗਾ ਤੇ ਆਪਾਂ ਗ੍ਰੈਂਡ ਪਾਰਟੀ ਕੀਤੀ ਸੀ ਬਹੁਤ ਵਧੀਆ ਰਿਸਪੋਂਸ ਰਿਹਾ ਅਤੇ ਫੂਡ ਇਹਨਾਂ ਦਾ ਕਿੱਦਾਂ ਲੱਗਾ ਫੂਡ ਬਹੁਤ ਵਧੀਆ ਸੀ ਬਹੁਤ ਟੇਸਟੀ ਫੂਡ ਸੀਗਾ ਸੋ ਥੈਂਕ ਯੂ ਸੋ ਮੱਚ ਇੱਕ ਵਾਰੀ ਆਪਾਂ ਹੋਟਲ ਵਾਲਿਆਂ ਦਾ ਵੀ ਕਰਦੇ ਹਾਂ ਚਲੋ ਅਤੇ ਬਾਕੀ ਵਲੋਗ ਹੁਣ ਆਪਾਂ ਜਾ ਕੇ ਕੰਟੀਨਿਊ ਕਰਦੇ ਹਾਂ ਗਿਫਟ ਗੁਫਟ ਸਾਰੇ ਕੋਲ ਚੀਨੀ ਨੇ ਸੰਭਾਲਿਆ ਇੱਦਾਂ ਦਾ ਭਰਾ ਮੇਰਾ ਚੀਨਾ ਹੀ ਕੰਮ ਕਰਦਾ ਹੁੰਦਾ ਸਾਰਾ ਥੈਂਕ ਯੂ ਸੋ ਮੱਚ ਬਰੋ ਤੁਸੀਂ ਇੰਨਾ ਟਾਈਮ ਕੱਢ ਕੇ ਕੀਮਤੀ ਆਪਣਾ ਮੁੰਡੇ ਦਾ ਅੱਜ ਕੰਮ ਚੱਲਦਾ ਜੀ ਦੁਰਗਾਪੁਰ ਪਰ ਫਿਰ ਵੀ ਇਹ ਕੰਮ ਛੱਡ ਕੇ ਆਇਆ ਵਿਹਲਾ ਨਹੀਂ ਕਹਿਣਾ ਹੋਊਗਾ ਸਮਝ ਲੱਗੀ ਮੈਨੂੰ ਤਾਂ ਪਤਾ ਹੀ ਆ ਕਿ ਇੰਨਾ ਪਿਆਰ ਆ ਤਾਂ ਇਦਾਂ ਸਮਝ ਚੀਨੇ ਨਾਲ ਆਪਣਾ ਪਿਆਰ ਨਹੀਂ ਦੇਖਿਆ ਆਪਣੀ ਭਾਬੀ ਨੇ ਕਿੰਨਾ ਸੋਹਣਾ ਨਹੀਂ ਇਦਾਂ ਹੀ ਆ ਫਿਰ ਚੀਨਾ ਆਪਣੀ ਜਾਨ ਆ ਨਾ ਹੈਪੀ ਬਰਥਡੇ ਟੂ ਯੂ ਚਲੋ ਸਹੀ ਆ ਤੇ ਬਾਕੀ ਹੁਣ ਚੱਕੀਏ ਸਮਾਨ ਸਮੂਨ ਚੱਲੀਏ ਗੱਡੀ ਦੇ ਵਿੱਚ ਲੈ ਕੇ ਅਤੇ ਬਾਕੀ ਫਿਰ ਕਰਦੇ ਹਾਂ ਵਲੌਗ ਕੰਟੀਨਿਊ ਕਰੀ ਜਾ ਕੇ ਚਲੋ ਚੀਨਾ ਲੈ ਕੇ ਜਾਊ ਕੇ ਕੋਈ ਨਾ ਕੋਈ ਕਿੰਨੇ ਘਰੇ ਲੈ ਕੇ ਸਾਡੇ ਅੱਗੇ ਤਿੰਨ ਪਏ ਭਰਾਵਾ ਉਹ ਭਰਾਵਾ ਤਿੰਨ ਕੇਕ ਸਾਡੇ ਘਰੇ ਪਏ ਆ ਹਜੇ ਅਸੀਂ ਆਹ ਵੀ ਲੈ ਕੇ ਜਾਣੇ ਆਹ ਵੀ ਦੇਖਣੇ ਕੀ ਬਣਦਾ ਚੱਲ ਆ ਜਾਓ ਆਹ ਕੀ ਆ ਵੀ ਕੇਕ ਹੀ ਆ ਤੂੰ ਏਦਾਂ ਕਰ ਆ ਤੂੰ ਫੜ ਯਾਰ ਇਹ ਤਾਂ ਇੰਨੀ ਭੁੱਖੀ ਆ ਨਾ ਕੇਕ ਕੋਈ ਨਹੀਂ ਛੱਡਦੀ ਹੁਣ ਚੀਨੇ ਨੂੰ ਕੀ ਦੇਣਾ ਚੀਨੇ ਤੈਂ ਕੀ ਲੈ ਕੇ ਜਾਣਾ ਓਹੋ ਓ ਮਾਈ ਗੋਡ ਚੀਨੇ ਵਾਲਾ ਕੇਕ ਬਹੁਤ ਸਵਾਦ ਸੀ ਬਈ ਮੈਂ ਵੀ ਖਾਧਾ ਬੜਾ ਸਵਾਦ ਲੱਗਾ ਚੀਨੇ ਦਾ ਕੇਕ ਸੱਚੀ ਬਹੁਤ ਸਵਾਦ ਸੀ ਲੈ ਕੇ ਇਹ ਇੱਦਾਂ ਆ ਪਰ ਬਹੁਤ ਸਵਾਦ ਸੀ ਸੱਚੀ ਕਹਿੰਦੇ ਯੂਨੀਕ ਜਿਹਾ ਕੇਕ ਸੀਗਾ ਚਲੋ ਹੁਣ ਗਿਫਟ ਇਕੱਠੇ ਕਰੀਏ ਅਤੇ ਚੱਲੀਏ ਹੁਣ ਨਿਕਲੀਏ ਫਿਰ ਓਕੇ ਚਲੋ ਬਈ ਨਿਕਲੀਏ ਆ ਚੁੱਕ ਗਿਆ ਚੀਨਾ ਭਰਾ ਸਾਰਾ ਕੰਮ ਕਾਰ ਸਾਂਭ ਕੇ ਆਪਣੇ ਸਾਰੇ ਗਿਫਟ ਗੁਫਟ ਗੱਡੀ 'ਚ ਰੱਖ ਕੇ ਅਤੇ ਫਿਰ ਗਿਆ ਚਲੋ ਬਹੁਤ ਸੋਹਣਾ ਬਰਥਡੇ ਸੈਲੀਬ੍ਰੇਸ਼ਨ ਹੋ ਗਿਆ ਕਿੱਦਾਂ ਬਈ ਵਧੀਆ ਹੋ ਗਿਆ ਹਾਂਜੀ ਉਹ ਪਿੱਛੇ ਸਾਡੀ ਡਿੱਗੀ ਦੇ ਵਿੱਚ ਗਿਫਟ ਰੱਖੇ ਹੋਏ ਆ ਸੋ ਚਲੋ ਅਤੇ ਹੁਣ ਚੱਲੀਏ ਫੂਡ ਕਿੱਦਾਂ ਲੱਗਾ ਮੈਂ ਤੈਨੂੰ ਖਾਣ ਪੀਣ ਵਾਲਾ ਸਵਾਦ ਸੀ ਇਹਨਾਂ ਦੇ ਬਾਹਲੇ ਮਸਾਲੇ ਮਸੂਲੇ ਨਹੀਂ ਹੁੰਦੇ ਵਧੀਆ ਹੁੰਦਾ ਐਨ ਸਵਾਦ ਲੱਗਾ ਤੈਨੂੰ ਚਲੋ ਤੂੰ ਬਸ ਠੰਡਾ ਹੋਏ ਖਾਂਦੀ ਨਾ ਤੂੰ ਲੇਟ ਹੋ ਜਾਂਦੀ ਹੈ ਚਲੋ ਸਹੀ ਆ ਅਤੇ ਬਾਕੀ ਹੁਣ ਆਪਾਂ ਚੱਲੀਏ ਅਤੇ ਫਿਰ ਕਰਦੇ ਹਾਂ ਵਲੌਗ ਕਰੀ ਜਾਏ ਕੰਟੀਨਿਊ ਐਂਡਿੰਗ ਟਾਈਮ ਬਾਏ ਬਾਏ ਲਓ ਅਤੇ ਟਾਈਮ ਪੌਣੇ ਕੁ ਦੋ ਹੋ ਗਏ ਅਤੇ ਹੁਣੇ ਘਰ ਆਏ ਹਾਂ ਅਤੇ ਬਹੁਤ ਸੋਹਣਾ ਬਰਥਡੇ ਸੈਲੀਬ੍ਰੇਸ਼ਨ ਹੋ ਗਈ ਹਾਂ ਬਈ ਸ਼ਾਹ ਜੀ ਕਿੱਦਾਂ ਰਿਹਾ ਬਰਥਡੇ ਬਹੁਤ ਸੋਹਣਾ ਬਰਥਡੇ ਸੈਲੀਬ੍ਰੇਟ ਹੋਇਆ ਅਤੇ ਵਧੀਆ ਪਾਰਟੀ ਹੋ ਗਈ ਸੋ ਹੁਣ ਘਰ ਆਏ ਹਾਂ ਅਤੇ ਹੁਣ ਰੈਸਟ ਰੁਸਟ ਕਰੀਏ ਅਤੇ ਬਾਕੀ ਆਹ ਵਾਲਾ ਵਲੌਗ ਇੱਥੇ ਐਂਡ ਕਰਦੇ ਹਾਂ ਜਿੰਨਾ ਵੀ ਵਲੌਗ ਬਣਿਆ ਸੋ ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਅਤੇ ਕੱਲ੍ਹ ਨੂੰ ਆਪਾਂ ਕਰਾਂਗੇ ਗਿਫਟ ਓਪਨਿੰਗ ਜਿਹੜੀ ਜਿਹੜੀ ਗਿਫਟ ਆਪਾਂ ਨੂੰ ਮਿਲਿਆ ਦੇਖਾਂਗੇ ਕੀ ਆਇਆ ਕੀ ਬਣਿਆ ਠੀਕ ਆ ਅਤੇ ਉਸ ਤੋਂ ਬਾਅਦ ਵਿੱਚ ਫਿਰ 29 ਤਰੀਕ ਨੂੰ ਮੈਨੂੰ ਲੱਗਦਾ ਫੇਰ ਬਰਥਡੇ ਆ ਕਰਨ ਦਾ ਸੋ ਉੱਧਰ ਨੂੰ ਤਾਂ ਸਿਰਫ ਫੈਮਲੀ ਕੀ ਹੈ ਫੈਮਲੀ ਮਤਲਬ ਫੈਮਲੀ ਦਾ ਬਰਥਡੇ ਹੋਊਗਾ ਸੋ ਅੱਜ ਆਪਾਂ ਬਾਹਰ ਸੈਲੀਬ੍ਰੇਸ਼ਨ ਕਰ ਲਿਆ ਬਹੁਤ ਵਧੀਆ ਰਿਹਾ ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਸੋ ਇੱਕ ਵਾਰੀ ਫਿਰ ਰਿਕੁਐਸਟ ਆ ਵਲੌਗ ਨੂੰ ਸਾਰੇ ਜਣੇ ਜਿਹੜੇ ਨਵੇਂ ਦੇਖਦੇ ਪਏ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਅਤੇ ਵਲੌਗ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੰਗਾ ਜੀ ਬਾਏ ਬਾਏ ਹੈਲੋ ਹੈਪੀ ਬਰਥਡੇ ਟੂ ਯੂ ਚੰਗਾ ਜੀ